ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ 'ਤੇ। ਸੋ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਜੀ ਸਾਰੇ ਜਾਣਿਆਂ ਨੂੰ ਵੀ ਜਿਹੜਾ ਮੈਂ ਇੱਥੇ ਧਨੀਆ ਡੁੰਗ ਰਹੀ ਹਾਂ ਅਤੇ ਮੈਂ ਨਾ ਬਣਾਉਣੇ ਸੀ ਆਲੂ ਦੇ ਪਰੌਂਠੇ। ਆਲੂ ਦੇ ਪਰੌਂਠੇ ਆ ਜਿਹੜੇ ਅਸੀਂ ਬਹੁਤ ਜ਼ਿਆਦਾ ਬਣਾਉਣੇ ਹੁੰਦੇ ਆ ਘਰ, ਅਤੇ ਹਰਫ ਦੇ ਪਾਪਾ ਦੇ ਬਹੁਤ ਜ਼ਿਆਦਾ ਫੇਵਰੇਟ ਆ। ਬਸ ਇਹਨਾਂ ਨੂੰ ਇੱਕ ਵਾਰੀ ਕਹਿਣ ਦੀ ਦੇਰ ਹੁੰਦੀ ਹੈ ਵੀ ਆਲੂ ਪਏ ਆ ਘਰ ਅਤੇ ਮੈਂ ਆਲੂ ਬਾਲ ਲਾਂ, ਪਰੌਂਠੇ ਬਣਾ ਲਾਂ। ਬਸ ਫਿਰ ਇਹਨਾਂ ਨੇ ਕਹਿ ਦੇਣਾ ਵੀ ਨਹੀਂ ਪੱਕਾ ਆਲੂ ਦੇ ਪਰੌਂਠੇ ਬਣਾਓ। ਅਤੇ ਵੀ ਤੁਹਾਨੂੰ ਪਤਾ ਹੀ ਸ਼ਾਮ ਨੂੰ ਤਾਂ ਖਾਧੇ ਨਹੀਂ ਜਾਂਦੇ ਪਰੌਂਠੇ ਹੈ ਨਾ, ਅਤੇ ਫਿਰ ਆਪਾਂ ਸੁਬਾਹ ਨਾਸ਼ਤੇ ਦੇ ਵਿੱਚ ਹੀ ਬਣਾਉਣੇ ਆ। ਅਤੇ ਇੱਧਰ ਪਹਿਲਾਂ ਜਦੋਂ ਮੈਂ ਆਲੂ ਦੇ ਪਰੌਂਠੇ ਬਣਾਉਂਦੀ ਹੁੰਦੀ ਸੀ ਨਾ, ਮੈਥੋਂ ਬਿਲਕੁਲ ਵੀ ਨਹੀਂ ਬਣਦੇ ਸੀ। ਅਤੇ ਮੈਂ ਪਹਿਲਾਂ ਵੀ ਤੁਹਾਡੇ ਵਿੱਚ ਜਿਹੜੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ, ਮੈਂ ਵੀਡੀਓਜ਼ ਵਿੱਚ ਤੁਹਾਨੂੰ ਕਹਿਣੀ ਹੁੰਦੀ ਤੁਹਾਨੂੰ ਵੀ ਜਿਹੜੀਆਂ ਰੋਟੀਆਂ ਮੈਥੋਂ ਪਤਾ ਨਹੀਂ ਕਿਵੇਂ ਮੱਲੋ ਮੱਲੀ ਆ ਜਿਹੜਾ ਰੋਟੀਆਂ ਮੈਥੋਂ ਨਾ ਥੋੜ੍ਹੀਆਂ ਜਿਹੀਆਂ ਮੋਟੀਆਂ ਲੈ ਜਾਂਦੀਆਂ ਨੇ, ਬਿਲਕੁਲ ਛੋਟੇ ਛੋਟੇ ਰੋਟੀਆਂ ਮੈਥੋਂ ਬਣਾਈਆਂ ਹੀ ਨਹੀਂ ਜਾਂਦੀਆਂ। ਅਤੇ ਉਸੇ ਤਰ੍ਹਾਂ ਮੈਥੋਂ ਪਰੌਂਠੇ ਆ ਜਿਹੜੇ, ਵੈਸੇ ਆਲੂ ਦੇ ਪਰੌਂਠੇ ਤਾਂ ਹੁੰਦੇ ਹੀ ਭਾਰੇ ਆ, ਜਿਹੜੇ ਆਪਾਂ ਜਿਹੜਾ ਪੇੜਾ ਉਹ ਵੱਡਾ ਹੀ ਕਰਦੇ ਹੁੰਦੇ ਆਲੂ ਦੇ ਪਰੌਂਠਿਆਂ ਦਾ ਹੈ ਨਾ। ਅਤੇ ਪਰ ਮੈਂ ਆਲੂ ਦੇ ਪਰੌਂਠੇ ਤੁਹਾਨੂੰ ਦਿਖਾਉਂਦੀ ਹਾਂ ਬਣਾ ਕੇ ਮੈਂ ਕਿੱਦਾਂ ਦੇ ਬਣਾਉਣੀ ਹੈ, ਕਿਸ ਤਰ੍ਹਾਂ ਬਣਾਉਣੀ ਹੈ। ਸੋ ਇਹ ਮੈਂ ਨਾ ਕੱਟ ਕੇ ਵੀ ਧਨੀਏ ਨੂੰ ਪਾ ਸਕਦੀ ਸੀ, ਪਰ ਮੈਂ ਕੱਟ ਕੇ ਨਹੀਂ ਪਾਉਂਦੀ ਹੁੰਦੀ ਸਬਜ਼ੀ ਦੇ ਵਿੱਚ। ਮੈਂ ਕੱਟ ਕੇ ਧਨੀਆ ਯੂਜ਼ ਕਰ ਲੈਂਦੀ ਹੁੰਦੀ ਹਾਂ, ਪਾ ਲੈਂਦੀ ਹੁੰਦੀ ਹਾਂ। ਪਰ ਇੱਧਰ ਮੈਂ ਧਨੀਆ ਨਾ ਇਸ ਤਰ੍ਹਾਂ ਹੀ ਹੈ ਜਿਹੜਾ ਪਹਿਲਾਂ ਡੁੰਗ ਕੇ ਹੁਣ ਇਹਨੂੰ ਮੈਂ ਧੋਊਂਗੀ ਚੰਗੀ ਤਰ੍ਹਾਂ 2-3 ਵਾਰੀ, ਕਿਉਂਕਿ ਥੋੜ੍ਹਾ ਜਿਹਾ ਨਾ ਮਿੱਟੀ ਘੱਟਾ ਹੁੰਦਾ ਧਨੀਏ ਦੇ ਵਿੱਚ। ਅਤੇ ਲਓ ਜੀ ਇੱਧਰ ਹੁਣ ਮੈਂ ਧਨੀਆ ਜਿਹੜਾ ਚੰਗੀ ਤਰ੍ਹਾਂ ਵਾਸ਼ ਕਰ ਲੂੰਗੀ ਅਤੇ ਫਿਰ ਮੈਂ ਬਣਾਉਂਗੀ ਪਰੌਂਠੇ। ਅਤੇ ਭੂਆ ਜੀ ਦਾ ਬੇਟਾ ਗੱਗੀ ਆਇਆ ਹੋਇਆ ਸੀ, ਉਦੋਂ ਦੀ ਵੀਡੀਓ ਆ ਗਈ ਮੇਰੇ ਕੋਲ ਨਾ 2-3 ਵੀਡੀਓ ਇਸ ਤਰ੍ਹਾਂ ਦੀਆਂ ਬਣੀਆਂ ਪਾਈਆਂ ਨੇ ਰੂਟੀਨ ਦੀਆਂ। ਪਰ ਜੇ ਮੈਂ ਤੁਹਾਨੂੰ ਦੱਸਿਆ ਵੀ ਕਈ ਵਾਰ ਐਡੀਟਿੰਗ ਨਹੀਂ ਕੀਤੀ ਜਾਂਦੀ, ਕਈ ਵਾਰ ਟਾਈਮ ਨਹੀਂ ਲੱਗਦਾ ਐਡੀਟਿੰਗ ਕਰਨ ਦਾ। ਕਮੈਂਟ ਮੈਨੂੰ ਬਹੁਤ ਜ਼ਿਆਦਾ ਆਉਂਦੇ ਹੁੰਦੇ ਆ ਵੀ ਦੀ ਤੁਸੀਂ ਜਿਹੜੀ ਵੀਡੀਓ ਆ ਉਹ ਡੇਲੀ ਸ਼ੇਅਰ ਕਰਿਆ ਕਰੋ, ਪਰ ਮੇਰਾ ਟਾਈਮ ਨਹੀਂ ਕਈ ਵਾਰ ਲੱਗਦਾ, ਜਾਂ ਕਈ ਵਾਰ ਬਾਹਰ ਚਲੇ ਜਾਂਦੇ ਹਾਂ। ਸੋ ਇਸ ਰੀਜ਼ਨ ਕਰਕੇ ਹੈ ਜਿਹੜਾ ਵੀ ਵੀਡੀਓ ਪਾਈ ਨਹੀਂ ਜਾਂਦੀ। ਅਤੇ ਵੈਸੇ ਵੀ ਆਲੂ ਦੇ ਪਰੌਂਠੇ ਤਾਂ ਕਿਹਨੂੰ ਨਹੀਂ ਪਸੰਦ ਹੁੰਦੇ ਹੈ ਨਾ, ਸਾਰਿਆਂ ਨੂੰ ਪਸੰਦ ਹੁੰਦੇ ਆ। ਅਤੇ ਤੁਸੀਂ ਵੀ ਜ਼ਰੂਰ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਆਲੂ ਦੇ ਪਰੌਂਠੇ ਆ ਜਿਹੜੇ ਪਸੰਦ ਆ। ਵੈਸੇ ਕਈ ਵਾਰ ਤਾਂ ਅਸੀਂ ਦਹੀਂ ਨਹੀਂ ਖਾਂਦੇ ਹੁੰਦੇ ਆ, ਪਰ ਹੁਣ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਇੱਥੇ ਦਹੀਂ ਹੈ ਨਹੀਂ ਸੀ ਘਰੇ, ਅਤੇ ਅਸੀਂ ਸਾਰਿਆਂ ਨੇ ਚਾਹ ਨਾਲ ਹੀ ਨਾਸ਼ਤਾ ਕੀਤਾ ਸੀਗਾ। ਚਾਹ ਨਾਲ ਆਲੂ ਦੇ ਪਰੌਂਠੇ ਖਾਧੇ ਸੀ ਸੁਬਾਹ। ਅਤੇ ਮੈਂ ਬਣਾਉਣ ਤਾਂ ਸਬਜ਼ੀ ਵੀ ਬਣਾ ਲੈਂਦੀ, ਪਰ ਨਾ ਅੱਜ ਕੱਲ੍ਹ ਪਤਾ ਨਹੀਂ ਕੀ ਗੱਲ ਹੈ, ਆਲੂਆਂ ਦੀ ਜਿਹੜੀ ਸਬਜ਼ੀ ਹੈ, ਦਾਲ ਕਹਿ ਲਓ ਸਬਜ਼ੀ ਕਹਿ ਲਓ ਤੁਸੀਂ, ਅਤੇ ਵੀ ਬਿਲਕੁਲ ਵੀ ਸਵਾਦ ਨਹੀਂ ਬਣਦੀ। ਐਂ ਤਾਂ ਮੈਂ ਘਰੇ ਜਿਹੜਾ ਤਲ ਕੇ ਆ ਹਰੀਆਂ ਮਿਰਚਾਂ ਨੂੰ ਉਹਨਾਂ ਦਾ ਅਚਾਰ ਬਣਾ ਕੇ ਵੀ ਰੱਖਿਆ ਹੋਇਆ, ਅਚਾਰ ਵੀ ਬਹੁਤ ਸਵਾਦ ਲੱਗਦਾ। ਜਦੋਂ ਆਪਾਂ ਆਲੂਆਂ ਦੀ ਸਬਜ਼ੀ ਤਰੀ ਜਿਹੀ ਵਾਲੀ ਦਾਲ ਬਣਾ ਲੈਂਦੇ ਹਾਂ ਨਾ, ਤਾਂ ਉਹਦੇ ਨਾਲ ਜਿਹੜਾ ਵੀ ਮਿਰਚਾਂ ਦਾ ਅਚਾਰ ਹੈ ਉਹ ਸਵਾਦ ਲੱਗਦਾ, ਵੀ ਵਧੀਆ ਟੇਸਟ ਵੱਧ ਜਾਂਦਾ। ਕਿਸੇ ਵੀ ਦਾਲ ਸਬਜ਼ੀ ਦੇ ਨਾਲ ਆਪਾਂ ਅਚਾਰ ਖਾਂਦੇ ਹਾਂ, ਅੰਬ ਦਾ, ਮਿਰਚ ਦਾ ਅਚਾਰ, ਇਹ ਸਭ ਤੋਂ ਸਵਾਦ ਲੱਗਦੇ ਆ ਆਪਾਂ ਨੂੰ। ਅੰਬ ਮਿਰਚ ਦਾ ਅਚਾਰ ਤਾਂ ਸਰਦੀਆਂ ਦੇ ਵਿੱਚ ਗਰਮੀਆਂ ਦੇ ਵਿੱਚ ਵੀ ਚੱਲਦਾ ਹੀ ਰਹਿੰਦਾ ਹੈ ਨਾ, ਲੋਕ ਬਣਾ ਲੈਂਦੇ ਜਦੋਂ ਪਾ ਰੱਖਦੇ ਨਹੀਂ, ਆਪਾਂ ਬਣਿਆ ਬਣਾਇਆ ਲੈ ਲੈਂਦੇ ਹਾਂ। ਵੈਸੇ ਸਾਡੇ ਪਿੰਡ ਇੱਥੇ ਅੰਕਲ ਜੀ ਆਉਂਦੇ ਹੁੰਦੇ, ਉਹਨਾਂ ਕੋਲ ਅਚਾਰ ਆ ਜਿਹੜਾ ਬਹੁਤ ਜ਼ਿਆਦਾ ਟੇਸਟੀ ਹੁੰਦਾ। ਅਤੇ ਮੈਂ ਘਰੇ ਕਦੇ ਵੀ ਅਚਾਰ ਨਹੀਂ ਇੰਨਾ ਬਣਾਇਆ। ਅਤੇ ਮੈਂ ਸੱਚ ਦੱਸਾਂ ਵੀ ਮੈਂ ਸਿਰਫ ਤਲੀਆਂ ਮਿਰਚਾਂ ਦਾ ਅਚਾਰ ਹੀ ਬਣਾ ਲੈਂਦੀ, ਤਲ ਕੇ ਜਿਹੜਾ ਮਿਰਚਾਂ ਦਾ ਅਚਾਰ ਬਣਾਉਣੇ ਹੁੰਦੇ ਆਪਾਂ, ਵੀ ਜ਼ਿਆਦਾ ਕੌੜੀਆਂ ਮਿਰਚਾਂ ਨਹੀਂ ਹੁੰਦੀਆਂ, ਥੋੜ੍ਹੀਆਂ ਜਿਹੀਆਂ ਮਿੱਠੀਆਂ ਜਿਹੀਆਂ ਮਿਰਚਾਂ ਹੁੰਦੀਆਂ, ਉਹਨਾਂ ਦਾ ਅਚਾਰ ਹੀ ਹੈ ਜਿਹੜਾ ਵੀ ਮੈਥੋਂ ਵਧੀਆ ਬਣਦਾ ਮੇਰੇ ਹੱਥ ਦਾ। ਅਤੇ ਬਾਕੀ ਮੈਂ ਕੋਈ ਵੀ ਅਚਾਰ ਜੇ ਪਾਵਾਂ ਤਾਂ ਵੀ ਮੈਥੋਂ ਥੋੜ੍ਹਾ ਬਹੁਤਾ ਖਰਾਬ ਹੋ ਜਾਂਦਾ। ਬਾਕੀ ਮੈਂ ਕਦੇ ਕੋਸ਼ਿਸ਼ ਨਹੀਂ ਕੀਤੀ ਬਾਹਲੇ ਵੀ ਜਿਹੜੇ ਡਿਫੀਕਲਟ ਜੇ ਅਚਾਰਾਂ ਦੀ ਰੈਸਪੀ ਹੁੰਦੀ ਆ ਬਣਾਉਣ ਦੀ, ਕਿਉਂਕਿ ਮੈਥੋਂ ਬਣਦੇ ਨਹੀਂ, ਮੈਥੋਂ ਬਣਾਏ ਨਹੀਂ ਜਾਂਦੇ ਉਹ। ਅਤੇ ਸਰਦੀ ਬਹੁਤ ਜ਼ਿਆਦਾ ਸੀਗੀ ਜੀ ਉਦੋਂ ਦੀ ਇਹ ਵੀਡੀਓ ਹੈ, ਲੋਹੜੀ ਤੋਂ ਮੈਨੂੰ ਲੱਗਦਾ 1 ਦਿਨ ਪਹਿਲਾਂ ਦੀ ਵੀਡੀਓ ਹੈ, ਖਾਣੀ ਬਾਅਦ ਦੀ ਵੀਡੀਓ ਹੈ, ਮੈਨੂੰ ਨਹੀਂ ਪਤਾ ਇੰਨਾ। ਸੋ ਇੱਧਰ ਮੈਂ ਮਿਕਸਚਰ ਆ ਜਿਹੜਾ ਬਣਾ ਕੇ ਰੱਖ ਲਿਆ ਸੀਗਾ, ਇਹਦੇ ਵਿੱਚ ਮੈਂ ਲਾਲ ਮਿਰਚਾਂ ਪਾਈਆਂ ਸੀ, ਨਮਕ ਪਾਇਆ ਸੀ, ਅਤੇ ਧਨੀਆ ਕੱਟ ਕੇ ਪਾਇਆ ਸੀ। ਬਸ ਮੈਂ ਇਸ ਤਰ੍ਹਾਂ ਹੀ ਹੈ ਜਿਹੜੇ ਸਾਦੇ ਜਿਹੇ ਤਰੀਕੇ ਨਾਲ, ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੇ ਪਰੌਂਠੇ ਬਣ ਜਾਂਦੇ ਉਹ ਬਣਾਈ ਜਾਂਦੀ ਹਾਂ ਇੱਥੇ। ਪੇੜਾ ਕਰਕੇ ਅਤੇ ਪੇੜੇ ਨੂੰ ਥੋੜ੍ਹਾ ਜਿਹਾ ਭੰਨ ਕੇ, ਜਿਵੇਂ ਆਪਾਂ ਕਹਿੰਦੇ ਭੰਨ ਲੈਂਦੇ ਹਾਂ ਪੇੜੇ ਨੂੰ, ਅਤੇ ਉਹਦੇ ਵਿੱਚ ਮਿਕਸਚਰ ਭਰ ਕੇ ਅਤੇ ਉਹਨੂੰ ਸਾਰੀਆਂ ਸਾਈਡਾਂ ਤੋਂ ਬੰਦ ਕਰਕੇ ਵੀਡੀਓ ਮੈਂ ਤੇਜ਼ ਕਰਤੀ, ਥੋੜ੍ਹੀ ਜਿਹੀ ਵੀਡੀਓ ਲੰਬੀ ਬਣ ਜਾਂਦੀ। ਅਤੇ ਹੁਣ ਦੇਖੋ ਤੁਸੀਂ ਇੱਧਰ ਪਰੌਂਠਾ ਇਹ ਇਸ ਤਰ੍ਹਾਂ ਬਣ ਰਿਹਾ। ਅਤੇ ਤੁਸੀਂ ਇਹ ਜਿਹੜਾ ਥੋੜ੍ਹਾ ਜਿਹਾ ਵੀ ਆਲੂ ਵਾਲੇ ਪਰੌਂਠੇ ਨੂੰ ਇੰਜੋਏ ਕਰੋ। ਆਪਾਂ ਉਸ ਤੋਂ ਬਾਅਦ ਗੱਲਾਂ ਬਾਤਾਂ ਕਰਦੇ ਹਾਂ, ਤੁਹਾਨੂੰ ਮਿਲਦੇ ਹਾਂ। ਅਤੇ ਆਲੂ ਵਾਲੇ ਪਰੌਂਠੇ ਆਪਣੇ ਬਣ ਰਹੇ ਹੈ ਜੀ ਇੱਧਰ। ਅਤੇ ਹਰਫ ਦੇ ਪਾਪਾ, ਹਰਫ ਅਤੇ ਜਿਹੜਾ ਭੂਆ ਜੀ ਦਾ ਬੇਟਾ ਆਇਆ ਹੋਇਆ ਸੀ ਉਹਨਾਂ ਦਿਨਾਂ 'ਚ ਵੀ ਕਾਫੀ ਦਿਨ ਪਹਿਲਾਂ,
ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਵੀਡੀਓ ਜਿਹੜੀ ਥੋੜ੍ਹੀ ਜਿਹੀ ਪੁਰਾਣੀ ਹੈ ਤੇ ਉਹ ਵੇਟ ਕਰ ਰਹੇ ਸੀ ਵੀ ਕਦੋਂ ਪਰੌਂਠੇ ਬਣਨ ਤੇ ਮੈਂ ਚਾਹ ਪਹਿਲਾਂ ਕਰਕੇ ਰੱਖ ਛੱਡੀ ਸੀ। ਤੁਸੀਂ ਇਸ ਤਰ੍ਹਾਂ ਘਿਓ ਲਗਾ ਕੇ ਵੀ ਪਰੌਂਠੇ ਜਦੋਂ ਬਣਾਉਣੇ ਨਾ ਤਾਂ ਪਰੌਂਠਾ ਜਿਹੜਾ ਖੁੱਲ੍ਹਦਾ ਨਹੀਂ ਥੋੜ੍ਹਾ ਜਿਹਾ ਤੇ ਵਧੀਆ ਵੀ ਮਿਕਸਚਰ ਹੈ ਜਿਹੜਾ ਆਪਣਾ ਵਧੀਆ ਸੈੱਟ ਹੋ ਜਾਂਦਾ ਤੇ ਪਰੌਂਠਾ ਵਧੀਆ ਬਣ ਜਾਂਦਾ। ਕਈ ਵਾਰ ਇਹ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੁੰਦੀ ਹੈ ਵੀ ਆਪਾਂ ਆਲੂ ਦਾ ਪਰੌਂਠਾ ਬਣਾਉਣੇ ਆ ਨਾ ਤੇ ਜਿਹੜੇ ਆਲੂ ਹੁੰਦੇ ਉਹ ਵਿੱਚੋਂ ਥੋੜ੍ਹੇ ਨਿਕਲ ਜਾਂਦੇ ਆ, ਪਰ ਤੁਸੀਂ ਪਰੌਂਠੇ ਦੀਆਂ ਜਿਹੜੀਆਂ ਸਾਈਡ ਆ ਜਦੋਂ ਇਸ ਤਰ੍ਹਾਂ ਪੇੜੇ ਨੂੰ ਦੁਬਾਰਾ ਕਰਦੇ ਹੋ ਮਿਕਸਚਰ ਭਰ ਕੇ ਤਾਂ ਉਹਨੂੰ ਚੰਗੀ ਤਰ੍ਹਾਂ ਸੈੱਟ ਕਰ ਸਕਦੇ ਹੋ, ਤਾਂ ਕਰਕੇ ਵੀ ਜਿਹੜਾ ਪਰੌਂਠਾ ਉਹ ਵਧੀਆ ਬਣ ਜਾਂਦਾ। ਤੇ ਮੈਂ ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸਿਆ ਵੀ ਮੈਂ ਪਰੌਂਠੇ ਜਿਹੜੇ ਥੋੜ੍ਹੇ ਜਿਹੇ ਮੋਟੇ ਬਣਾਉਣੀ ਹੁੰਦੀ ਆ। ਸੋ ਸਰਦੀ ਬਹੁਤ ਜ਼ਿਆਦਾ ਸੀ, ਗਰਮ ਸੂਟ ਪਾਇਆ ਹੋਇਆ ਸੀ, ਟੋਪੀ ਪੱਛਮ ਦੀ ਆ, ਦੂਜੀ ਟੋਪੀ ਆ ਜਿਹੜੀ ਮੈਂ ਚੇਂਜ ਕਰਤੀ ਸੀ ਥੋੜ੍ਹੇ ਦਿਨ ਬਾਹਰ ਧੁੰਦੀ ਸੀਗੀ, ਧੁੱਪ ਨਹੀਂ ਨਿਕਲਣ ਲੱਗੀ ਸੀ, ਬਟ ਅੱਜ ਕੱਲ੍ਹ ਤਾਂ ਧੁੱਪ ਨਿਕਲਣ ਲੱਗ ਗਈ ਹੈ। ਸੋ ਇੱਧਰ ਹਰਫ ਆ ਗਿਆ ਸੀਗਾ, ਪ੍ਰੋਪਰ ਕੈਮਰੇ ਦੇ ਵਿੱਚ ਨਹੀਂ ਆਉਂਦਾ ਸੀ, ਪਰ ਇਹਨੂੰ ਬਹੁਤ ਸ਼ੌਂਕ ਹੈ ਵੀ ਜਦੋਂ ਮੈਂ ਬਲੌਗ ਬਣਾਉਂਦੀ ਹਾਂ ਵੀਡੀਓ ਬਣਾਉਂਦੀ ਹਾਂ ਮੈਂ ਵਿੱਚ ਆਵੇ। ਸੋ ਬਾਕੀ ਜੀ ਕੁਛ ਥੋੜ੍ਹੀਆਂ ਬਹੁਤੀਆਂ ਹੁਣ ਤਿਆਰੀਆਂ ਵੀ ਚੱਲ ਰਹੀਆਂ ਘਰ ਦੇ ਵਿੱਚ, ਵੀ ਥੋੜ੍ਹੀ ਜਿਹੀ ਐਕਸਾਈਟਮੈਂਟ ਹੁੰਦੀ ਹੈ ਨਾ ਜਦੋਂ ਕੋਈ ਖੁਸ਼ੀ ਆਉਣੀ ਹੁੰਦੀ ਹੈ ਘਰ, ਅਤੇ ਇਸ ਤਰ੍ਹਾਂ ਦੀ ਇੱਕ ਖੁਸ਼ੀ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਘਰ ਆ ਰਹੀ ਹੈ ਅਤੇ ਅਸੀਂ ਸਾਰੇ ਜਣੇ ਜਿਹੜੇ ਸਾਰੀ ਫੈਮਿਲੀ ਬਹੁਤ ਜ਼ਿਆਦਾ ਖੁਸ਼ ਹੈ। ਅਤੇ ਬਾਕੀ ਜੀ ਤੁਸੀਂ ਜਿਹਨੂੰ ਵੀ ਜਿਹੜੇ ਵੀ ਮੇਰੇ ਸਬਸਕ੍ਰਾਈਬਰ ਵਿਊਵਰਸ ਨੂੰ ਜਿਹੜੇ ਮੈਨੂੰ ਬਹੁਤ ਟਾਈਮ ਤੋਂ ਦੇਖਦੇ ਆ ਜਾਂ ਪਹਿਲਾਂ ਤੁਸੀਂ ਮੈਨੂੰ ਦੇਖਦੇ ਹੋ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੁਛ ਆਈਡੀਆ ਹੈਗਾ, ਜ਼ਰੂਰ ਕਮੈਂਟ ਕਰਨ ਦੀ ਕੋਸ਼ਿਸ਼ ਕਰਿਓ। ਚਲੋ ਜੀ ਤੁਸੀਂ ਵੀਡੀਓ ਇੰਜੋਏ ਕਰੋ, ਆਪਾਂ ਨੈਕਸਟ ਬਲੌਗ ਨਾਲ ਮਿਲਾਂਗੇ ਅਤੇ ਮੇਰੀਆਂ ਵੀਡੀਓਜ਼ ਨੂੰ ਦੇਖਣ ਵਾਸਤੇ ਮੇਰੇ ਬਲੌਗਸ ਨੂੰ ਬਹੁਤ ਬਹੁਤ ਧੰਨਵਾਦ ਜੀ। ਨੈਕਸਟ ਵੀਡੀਓ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਬਾਏ ਬਾਏ। ਭੁੱਖ ਲੱਗੀ ਹੈ? ਅੱਧਾ ਪਰੌਂਠਾ ਦੇ ਦੇ, ਫਿਰ ਅੱਧਾ ਬਾਅਦ 'ਚ ਲੈ ਜੇ ਖਾਣਾ ਹੋਇਆ। ਹੁਣ ਤਾਂ ਹੁਣੀ ਲਾਇਆ ਮੰਮਾ ਨੇ ਇੱਕ ਗਰਮਾ ਗਰਮ। मतलब बैठा पापा दो अच्छा जल इकट्ठा खाते बीजी चाय पानी टाटा ਕਿਹੜਾ ਲੈਣਾ ਦੱਸ? ਆਹ हाँ जी ਜੀ ਛੋਟਾ हाँ फाउंड अपा जल चाहेगी ਲਿਆ ਦਿੰਦੇ चाय चाय नहीं पाया ਠੀਕ ਹੈ। नहीं चाय नहीं छोड़ी बच्चा छोड़ी ठीक है।